निर्मैल सिंह जिन्हों तुरिया भी कहिंदे आ, एक इहो जिहा कलाकार है जिन्हें कुलदीप माणक साहब नाल, दीदार संधु नाल, चमकीले दी तुंबी और तुंबी वाले गाने जिन्हें भी तकरीबन महत्वपूर्ण या स्थापित गाने वाले ने गाए ने पिछे तुंबी वह बजाते रहे। सरबजीत चीमा जी रंगला पंजाब जमला जी की तुम सुनाओ कोई दीदार संधु के गाने है जी सो ये तीजी जी तुम्बी है कितने कितने तो किदे किदे नाल बजाई ये सारे माणक साहब के नाल ज्यादा चली है जी ये तुम्बी का साज पंजाब के लोगों के कन्ना च जदों पैंदा है तो एकदम उन्होंने अंदर खुशी छा जाती है। कई बार तुम्बी उदास भी कर सकती है। तुम्बी तो तुम्बा दो यहोजे साज ने जिहड़े एक तार ते ही उन्होंने किन्ने ही वरे गाउण वालियां ने पंजाब दे लोकां दे जज्बे, पंजाब दे लोकां दीआं खुशियां, उन्हां दे दर्द भरे गीत भी तुम्बी ते गा दित्ते। लेकिन तुम्बी बजाउण वाले थोड़े ही कलाकार ने जिहड़े आप तुम्बी बजा के गा सकदे ने और उन्हां चों घट्टो घट रहि बहुत थोड़े गए ने। लेकिन जदों रिकॉर्डिंग हुंदी है, रिकॉर्डिंग दे उत्ते उस दे पिछोकड़ च पिठ भूमि च साज कौन बजाउंदा, खास तौर ते तुम्बी बजाउण वाले बहुत घट सन और उन्होंने निर्मैल सिंह जिन्हों तुरिया भी कहिंदे आ, एक इहो जिहा कलाकार है जिन्हें कुलदीप माणक साहब नाल, दीदार संधु नाल, चमकीले दी तुम्बी और तुम्बी वाले गाने जिन्हें भी तकरीबन महत्वपूर्ण या स्थापित गाउण वाले ने गाए ने पिछे तुम्बी वह बजाते रहे। सदीक साहब शायद इक्को एक इहो जिहे गाउण वाले ने जिहड़े रिकॉर्डिंग वेले भी अपनी तुम्बी आप बजाते रहे क्योंकि वह तुम्बी के मास्टर हैं। लेकिन तुरिए नालों तुम्बी का वड्डा मास्टर कोई नहीं है। अज तुरिया जी साडे स्टूडियो च आए हुए ने। तुरिया उन्हां दा नां किवें पिया और उन्होंने एक दफ़ा चंडीगढ़ तो लुधियाने तक रिकॉर्डिंग करने लई बसां दी हड़ताल सी, तुर के ही आ गए। उन्होंने ऐसा इश्क है तुम्बी दे नाल, बचपन तो सारी उम्र उन्होंने तुम्बी ही बजाई है। अज तुम्बा ते तुम्बी लैके वो साडे स्टूडियोज़ च आए हुए ने, उन्हां दा स्वागत करदे हां जी। आयां नूं जी तर सत श्री अकाल। रमैल सिंह जी किन्ने साल हो गए तुम्बी बजाउंदे? 42 साल हो गए जी। क्या बात है जी। किहड़े-किहड़े कलाकारां नाल तुम्बी बजाई तुसीं? ए टू जड जी तकरीबन पंजाब दे जे वड्डे सिंगर हैं जी, एक सदीक साहब छड्ड के सारे ने बजाई है जी। कुलदीप माणक जी, सुरिंदर शिंदा जी, दीदार संधु जी, करतार रमला जी, पाली देतवालिया जी, अपने सरबजीत चीमा जी। अच्छा जी, रंगला पंजाब मेला वेखदी मटियारे, ये तुसी तुम्बी बजाई? हाँ जी, उन्होंने गाने च गिल हरदीप जी ते तकरीबन जजी भी तो लैके सारे तकरीबन कलाकार ने। यही जो रिकॉर्डिंग होंगी है, असी तो समझते सब ये आप तुम्बी बजाते? नहीं जी, कोई रिकॉर्डिंग वेले ना कुछ तो अजकल के कलाकार नहीं आती, जेडे पहले भी कलाकार से उन्होंने इदा हों जो कलाकार गाँव जी, वो जो मैक की बैलेंस हों मैक का जी, इधर उधर मूँह ना हल जी, इस करके फिर जोड़े कुछ मास्टर तुम्बी भी कलाकार बजाते अपना पीस दस देंगे भी इदा का मैं पीस चाहिए जी, या तुम बजा दो जी, आ अच्छा कितों ट्रेनिंग ली तुम्बी बजाउंदी? आप ही सीखे तुम्बी? सर ये लुधियाने लाल चंद जमला जट जी मेरे उस्ताद जी ने, उन्होंने गहां बेटा जसदेव जमला जी, उन्होंने तो मैं बरीकियां सीखियां जी तुम्बी दी जी। अच्छा हाँ जी। फिर खुद प्रैक्टिस की थी? हाँ जी, फिर मैं तो डेरे से रहा हों जी, बाबा जी कहते होंगे जी, वो घड़ा भी साज है भी, घुंगरू भी साज है भी, तुम्बा भी साज है भी, तुम्बी भी, जेड़ा कि तुम दिहाड़ी ला के आया करो, जाओ अपना अन्न बड़ा अन्न पानी कमाओ जी। चरणजीत आहूजा के संगीत दे विच तुसीं कदे काम किया? आहूजा साहब नाल काफ़ी तुम्बी रिकॉर्ड की है जी मैं उन्होंने संगीत जी। सो माणक साहब की गल दसो, जो माणक साहब गाँवते सी? माणक साहब के गीतों के जी मैं उदो स्टार्ट होया जो उन्होंने रिकॉर्ड आया से जी, LP रिकॉर्ड आया से जी उन्होंने। किहड़े किहड़े गीतों से बजाई तुम्बी तुसीं जरा सानू बजा के दिखा सकदे? मेरा धिंदो राजा बेपरवाह कुड़ियो, इच्छरां तहां मार दी।
अच्छा ਜਦੋਂ ਤੁਸੀਂ ਤੁੰਬੇ ਵਜਾਉਂਦੇ ਸੀ ਪਹਿਲਾਂ ਤੁਹਾਨੂੰ ਉਹ ਉਹਦੀ ਧੁਨ ਬਾਰੇ ਸਮਝਾਉਂਦੇ ਸੀ ਜਾਂ ਕਿ ਤੁਸੀਂ ਨਾਲ ਦੀ ਨਾਲ ਹੀ ਰੁੜਦੇ ਸੀ ਇਦਾਂ ਜੀ ਜਦੋਂ ਕਲਾਕਾਰ ਨੇ ਗਾਣਾ ਸੁਣਾਤਾ ਜਾਂ ਕੱਲੀ ਕੋਈ ਸੋਲੋ ਗੀਤ ਸੁਣਾਤਾ ਜੀ ਮਿਊਜ਼ਿਕ ਡਾਇਰੈਕਟਰ ਆਪਣਾ ਮਿਊਜ਼ਿਕ ਤਿਆਰ ਕਰਦਾ ਜੀ ਉਹ ਆਟੋਮੈਟਿਕ ਜੀ ਮੇਰੇ ਦਿਮਾਗ 'ਚ ਕਾਲ ਆ ਜਾਂਦੇ ਸੀ ਜਸਦੇਵ ਜੰਮਲਾ ਜੀ ਦੱਸਦੇ ਸੀ ਵੀ ਜਦੋਂ ਤੁਹਾਨੂੰ ਸੰਗੀਤਕਾਰ ਜਾਂ ਕਲਾਕਾਰ ਗਾਣਾ ਸੁਣਾ ਰਿਹਾ ਤੁਸੀਂ ਪੀਸ ਜਦੋਂ ਸੁਣਾਉ ਵਜਾਉਂਦੇ ਆ ਜੀ ਨਾ ਤੁਸੀਂ ਅੱਖਾਂ ਵਿੱਚੋਂ ਜੀ ਪਰਮਾਤਮਾ ਨੂੰ ਧਿਆਓ ਜੀ ਬੰਬੇ ਦੀ ਇੰਡਸਟਰੀ 'ਚ ਵੜ ਜਾਓ ਉੱਥੋਂ ਪੀਸ ਕੱਢ ਕੇ ਲੈ ਗਏ ਹੋ ਜੀ ਫਿਰ ਮੈਂ ਸੋਚਦਾ ਹੁੰਦਾ ਸੀ ਵੀ ਕਿੱਥੋਂ ਮੈਂ ਕਿਸੇ ਕੋਈ ਫਿਲਮੀ ਟੱਚ ਕਿਸੇ ਦੀ ਕੋਨੇ ਵਿੱਚੋਂ ਮੈਂ ਪੀਸ ਨਿਕਾਟ ਕੱਢਿਆ ਜੀ ਭੂਤਪੁਰ ਵਜਾਤਾ ਜੀ ਜੇ ਉਹ ਉਹਨਾਂ ਨੂੰ ਪਸੰਦ ਆ ਗਿਆ ਠੀਕ ਹੈ ਜੀ ਨਹੀਂ ਤਾਂ ਕੁਛ ਸੰਗੀਤਕਾਰ ਟੱਚ ਦੱਸਦਾ ਸੀ ਕੋਈ ਨਾਲ ਕਲਾਕਾਰ ਰਲ ਮਿਲ ਕੇ ਪੀਸ ਤਿਆਰ ਹੋ ਜਾਂਦਾ ਸੀ ਅੱਛਾ ਜਿਹੜਾ ਅਸੀਂ ਵੀ ਝਾਂਜਰ ਬਣ ਮਿੱਤਰਾ ਤੈਨੂੰ ਅੱਡੀਆਂ ਖੂਚ ਕੇ ਪਾਵਾਂ ਹਾਂਜੀ ਉਹ ਗਾਣਾ ਤੁਸੀਂ ਗਾਇਆ ਸੀ ਹਾਂਜੀ ਹਾਂਜੀ ਉਹ ਮੈਂ ਗਾਇਆ ਸੀ ਕਦੋਂ ਦੀ ਗੱਲ ਹੋਏਗੀ ਇਹ 1992 ਦੀ ਗੱਲ ਹੈ ਜੀ ਅੱਛਾ ਅੱਛਾ ਹਾਂਜੀ ਉਹ ਦੋ ਬੋਲ ਸੁਣਾਓ ਸਰ ਹਾਂਜੀ ਲੰਘਦਾ ਗਲੀ ਚ ਕੁਝ ਦੱਸ ਕੇ ਕਹਿ ਗਿਆ ਕੱਲ ਵੀ ਖੂਹੀ ਤੇ ਕੁਝ ਹੱਸ ਕੇ ਕਹਿ ਗਿਆ ਲੰਘਦਾ ਗਲੀ ਚ ਕੁਝ ਦੱਸ ਕੇ ਕਹਿ ਗਿਆ ਕੱਲ ਵੀ ਖੂਹੀ ਤੇ ਕੁਝ ਹੱਸ ਕੇ ਕਹਿ ਗਿਆ ਸ਼ੀਸ਼ਾ ਰੱਖ ਕੇ ਅੱਖਾਂ ਚ ਲੋ ਪਾਵਾਂ ਸ਼ੀਸ਼ਾ ਰੱਖ ਕੇ ਅੱਖਾਂ ਚ ਲੋ ਪਾਵਾਂ ਵੇ ਝਾਂਜਰ ਬਣ ਮਿੱਤਰਾ ਉਹ ਤੈਨੂੰ ਅੱਡੀਆਂ ਕੂਚ ਕੇ ਪਾਵਾਂ ਝਾਂਜਰ ਬਣ ਮਿੱਤਰਾ ਉਹ ਤੈਨੂੰ ਅੱਡੀਆਂ ਕੂਚ ਕੇ ਪਾਵਾਂ ਨਿਰਨੇ ਕਾਲ ਜੇ ਲੰਘੀ ਤੂੰ ਕੋਲ ਦੀ ਦਿਲ ਵਿੱਚ ਤੂੰ ਵੀ ਲੱਡੂ ਜੇ ਪੋਰ ਦੀ ਨਿਰਨੇ ਕਾਲ ਜੇ ਲੰਘੀ ਤੂੰ ਕੋਲ ਦੀ ਦਿਲ ਵਿੱਚ ਤੂੰ ਵੀ ਲੱਡੂ ਜੇ ਪੋਰ ਦੀ ਅੱਛਾ ਤੁਸੀਂ ਫਿਲਮਾਂ ਦੇ ਵਿੱਚ ਵੀ ਵਜਾਇਆ ਹਿੰਦੀ ਫਿਲਮਾਂ ਦੇ ਵਿੱਚ ਜਾਂ ਪੰਜਾਬੀ ਬੰਬੇ ਦੀਆਂ ਫਿਲਮਾਂ ਹਾਂਜੀ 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 ਕਿਹੜੀ ਕਿਹੜੀ ਫਿਲਮਾਂ 'ਚ ਇਹ ਆ ਜੀ ਆਪਾਂ ਤੋਂ ਉੱਥੇ ਬੰਬੇ ਜੀ ਮਿਊਜ਼ਿਕ ਡਾਇਰੈਕਟਰ ਪ੍ਰੀਤਮ ਜੀ ਆ ਜੀ ਉਹਨਾਂ ਨੇ ਸੱਦਿਆ ਸੀ ਮੈਨੂੰ ਜੀ ਅਤੇ ਆਪਣਾ ਸਾਡਾ ਇੱਕ ਦੋਸਤ ਸੀ ਖੰਨੇ ਤੋਂ ਕਲਾਕਾਰ ਜੀ ਲਾਭ ਜੰਜੂਆ ਜੀ ਉਹਨਾਂ ਨੇ ਗਾਣਾ ਰਿਕਾਰਡ ਕੀਤਾ ਸੀ ਜੀ ਸਿੰਘ ਜੀ ਕਰਦਾ ਵੀ ਜੀ ਕਰਦਾ ਹਾਂਜੀ ਸਿੰਘ ਜੀ ਕਿੰਗ ਬੋਲਦਾ ਪਿਆ ਜ਼ਰਾ ਦੇ ਵੱਡਾ ਤੁੰਬਾ ਕੱਢੋ ਤਾਂ ਇਹਦੇ ਨਾਲ ਕਿਹੜੇ ਕਿਹੜੇ ਗੀਤਾਂ ਦੇ ਨਾਲ ਤੁਸੀਂ ਵਜਾਇਆ ਜਾਂ ਗਾਏ ਨੇ ਸਰਬਜੀਤ ਚੀਮਾ ਜੀ ਰੰਗਲਾ ਪੰਜਾਬ ਜਮਲਾ ਜੀ ਦੀ ਤੁਹਾਨੂੰ ਸੁਣਾਓ ਕੋਈ ਹਾਂਜੀ ਉਹਨਾਂ ਦਾ ਜੀ ਦਦਾਰ ਸੰਧੂ ਦੀਆਂ ਯਾਦਾਂ ਹੈਗੀਆਂ ਕੋਈ ਹਾਂਜੀ ਹਾਂਜੀ ਦਦਾਰ ਸੰਧੂ ਜੀ ਨਾਲ ਜੀ ਇੱਕ ਤੀਜੀ ਤੁੰਬੀ ਵੀ ਹੈ ਤੁਹਾਡੇ ਕੋਲ ਹਾਂਜੀ ਉਹ ਮਾਨਕ ਸਾਹਿਬ ਦੀ ਕੱਲੀਆਂ ਦੀ ਹਾਂਜੀ ਗਰਦਾਰ ਸੰਧੂ ਦੇ ਗਾਣੇ ਆ ਜੀ ਉਹ ਘੱਗਰੇ ਦਿਨੀ ਲਾਉਣ ਪਿੰਜਗੀ ਘੱਗਰੇ ਦਿਨੀ ਲਾਉਣ ਪਿੰਜਗੀ ਇਹ ਗਾਣੇ ਗਰਦਾਰ ਸੰਧੂ ਸਾਹਿਬ ਦੇ ਸੋ ਇਹ ਤੀਜੀ ਜਿਹੜੀ ਤੂੰ ਵੀ ਹੈ ਕਿੱਥੇ ਕਿੱਥੇ ਅਤੇ ਕਿਹਦੇ ਕਿਹਦੇ ਨਾਲ ਵਜਾਈ ਇਹ ਸਾਰੇ ਮਾਨਕ ਸਾਹਿਬ ਦੇ ਨਾਲ ਜਦ ਚੱਲੀ ਹੈ ਜੀ ਇਹ ਚਾਹੇ ਕੋਈ ਉੱਚੀ ਆਵਾਜ਼ ਦੇ ਕਲਾਕਾਰ ਹੈ ਜੀ ਉਹਨਾਂ ਦੀ ਆਵਾਜ਼ ਦੇ ਵਿੱਚ ਉੱਪਰ ਉੱਪਰਲੇ ਸੁਰਾਂ ਜਾਂਦੀਆਂ ਜੀ ਅੱਛਾ ਅੱਛਾ ਹਾਂਜੀ ਗਿਲਦ ਹਰਦੀਪ
ਜਿਵੇਂ ਗਾਉਂਦੇ ਜੀ ਉੱਚਾ ਜੀ ਉਦਾਂ ਕਿ ਹਾਂਜੀ ਮੋਗੇ ਵਾਲਾ ਜੀ ਉਦਾਂ ਕਿ ਸਾਡਾ ਕਲਾਕਾਰ ਹੈ ਜੀ ਦਿਲਪ੍ਰੀਤ ਸਰਵਾਰਾ ਜੀ ਛੋਟੀ ਕਾਮੀ ਵਾਲਾ ਉਹਦਾ ਇੱਕ ਨਵਾਂ ਗੀਤ ਆਪਣੇ ਨਵੇਂ ਮਿਊਜ਼ਿਕ ਡਾਇਰੈਕਟਰ ਉੱਠੇ ਹਾਂ ਜੀ ਸੰਨੀ ਵਿੱਕ ਜੀ ਉਹਨਾਂ ਨੇ ਮਿਊਜ਼ਿਕ ਦਿੱਤਾ ਉਹਦੇ 'ਚ ਬੜਾ ਵਧੀਆ ਪੀਸ ਵੱਜਿਆ ਜੀ ਆਉਣ ਵਾਲੇ ਨਵੇਂ ਚਿਹਰੇ ਦਾ ਜੀ ਹਾਂਜੀ ਗਿੱਲ ਹਰਦੀਪ ਨਾਲ ਕਿਹੜੇ ਕਿਹੜੇ ਗੀਤਾਂ ਤੁਸੀਂ ਤੁੰਬੀ ਵਜਾਈ ਗਿੱਲ ਹਰਦੀਪ ਦੇ ਕਾਫੀ ਗੀਤ ਕੀਤੇ ਆ ਜੀ ਹੋਰ ਜਿਹੜੇ ਬਾਕੀ ਦੇ ਹੁਣ ਗਾਉਣ ਵਾਲਿਆਂ ਨਾਲ ਤੁਸੀਂ ਕੰਮ ਕਰਦੇ ਹੋ ਜੀ ਉਹਨਾਂ ਨੂੰ ਤਾਂ ਤੁੰਬੀ ਵਜਾਉਣੀ ਨਹੀਂ ਆਉਂਦੀ ਮੇਰੇ ਖਿਆਲ ਅੱਜ ਕੱਲ੍ਹ ਦੀ ਆਉਂਦੇ ਨਹੀਂ ਜੀ ਬਹੁਤ ਘੱਟ ਆਉਂਦੇ ਜੀ ਹੁਣ ਪਿੱਛੇ ਜੀ ਸਰ ਨਾ ਪਟਿਆਲੇ ਦੀ ਯੂਨੀਵਰਸਿਟੀ ਆ ਜੀ ਉੱਥੇ ਜੀ ਮੈਨੂੰ ਨਿਰਮਲ ਨੀਮਾ ਜੀ ਪ੍ਰੋਫੈਸਰ ਆ ਸੰਗੀਤ ਦੇ ਬਹੁਤ ਅੱਛੇ ਕਲਾਸੀਕਲ ਆ ਉਹਨਾਂ ਨੇ ਸੱਦਿਆ ਸੀ ਜੀ ਉੱਥੇ 22 ਬੱਚੇ ਸੀ ਜੀ ਇਹਨਾਂ 'ਚ ਮੈਂ 7 ਬੱਚੇ ਤਿਆਰ ਕੀਤੇ ਸੀ ਜੀ ਤੁਸੀਂ ਉਹਨੂੰ ਸਿਖਾਈ ਹਾਂਜੀ ਹਾਂਜੀ ਅੱਛਾ ਹੁਣ ਤੁਸੀਂ ਸਿਖਾਉਂਦੇ ਵੀ ਹੋ ਹਾਂਜੀ ਹਾਂਜੀ ਕਾਲਜਾਂ ਦੇ ਯੂਨੀਵਰਸਿਟੀਆਂ ਜਾਂਦਾ ਜੀ ਹਾਂਜੀ ਹੋਰ ਕਿਹੜੇ ਕਿਹੜੇ ਗੀਤ ਜਿਹੜੇ ਤੁਸੀਂ ਆਪ ਗਾਏ ਨੇ ਮੇਰੇ ਤਾਂ ਅਸੀਂ ਆ ਜੀ ਆਪਣਾ ਮੈਂ ਤਾਂ ਸਰ ਉਹ ਟੇਪ ਕਰਾਈ ਸੀ ਜੀ ਉਦੋਂ ਮਾੜੇ ਬੰਦੇ ਦਾ ਸੈੱਟ ਤੋੜ ਦਿੰਦੇ ਸੀ ਕੋਈ ਵਿੱਚ ਨੂੰ ਐਜ਼ ਆ ਪੈਸੇ ਵਾਲਾ ਬੰਦਾ ਆ ਜੀ ਉਹਨੇ ਮੇਰਾ ਸੈੱਟ ਤੋੜਦਾ ਮੁੜ ਕੇ ਗਾਏ ਨੇ ਜੀ ਫਿਰ ਮੈਨੂੰ ਇੱਧਰ ਜੀ ਆ ਗਰੁੱਪ ਆ ਜੀ ਰੱਬ ਦੇ ਨਾਂ 'ਤੇ ਚੱਲਦਾ ਜੀ ਗਰੇਵਾਲ ਸਾਹਿਬ ਦਾ ਗਰੁੱਪ ਚੱਲਦਾ ਪਿਆ ਜੀ ਇਹਦੇ 'ਚ ਇੱਕ ਮੇਰਾ ਦੋਸਤ ਆ ਜੀ ਨਾਭੇ ਤੋਂ ਆਪਣਾ ਸੂਰਜਮਾਨ ਜੀ ਉਹ ਕਹਿੰਦੇ ਤੂੰ ਨਾ ਕਮਰ 'ਚ ਪਿਆ ਰਹਿੰਦਾ ਸਾਰਾ ਦਿਨ ਵਿਹਲਾ ਕੀ ਕਰਦਾ ਹੁੰਦਾ ਤੂੰ ਟਾਈਮ ਦੇਣਾ ਸਾਈਡ 'ਤੇ ਤੂੰ ਆਇਆ ਇਹ ਬੁਲਾਇਆ ਜੀ ਉਹਨੇ ਮੈਨੂੰ ਇੱਕ ਡੇਰੇ 'ਚ ਲੈ ਗਿਆ ਜੀ ਉਹ ਡੇਰੇ 'ਤੇ ਮੈਂ ਤੁੰਬਾ ਵਜਾਇਆ ਜੀ ਉਹ ਤੁੰਬੇ ਦੀ ਬਦੌਲਤ ਜੀ ਅੱਜ ਮੈਂ ਜੀ ਆਪ ਜੀ ਦੇ ਚਰਨਾਂ 'ਚ ਬੈਠਾ ਜੀ ਅੱਛਾ ਤੁਹਾਨੂੰ ਤੁਰਿਆ ਕਾਤੇ ਕਹਿੰਦੇ ਆ ਉਹ ਕਹਾਣੀ ਕੀ ਸਾਰੀ ਤੁਰਨ ਵਾਲੀ ਤੁਰਨ ਵਾਲੀ ਜਦੋਂ ਜੀ ਹੜਤਾਲ ਸੀ ਜੀ ਤੁਰ ਕੇ ਚਲਾ ਗਿਆ ਜੀ ਉੱਥੇ ਮੈਂ ਜੀ ਉਹ ਸ਼ਰਮਾ ਜੀ ਨੇ ਸੋਨਾ ਸ਼ਰਮਾ ਜੀ ਪੰਡਿਤ ਸੋਨਾ ਸ਼ਰਮਾ ਇੰਦਰ ਲੋਕ ਸਟੂਡੀਓ ਦੇ ਮਾਲਕ ਜੀ ਉਹਨਾਂ ਨੇ ਨਾਂ ਰੱਖਿਆ ਜੀ ਵੀ ਤੁਰੀਏ ਅੱਧ ਵਤਨ ਲੋਕ ਤੁਰੀਆ ਹੀ ਕਹਿਣਗੇ ਜੀ ਤੁਹਾਨੂੰ ਚੰਡੀਗੜ੍ਹੋਂ ਆਏ ਤੁਸੀਂ ਚੰਡੀਗੜ੍ਹੋਂ ਜੀ ਕਿੰਨਾ ਚਿਰ ਤੁਰ ਕੇ ਫਿਰ ਟਰਾਲੀਆਂ ਟਰੂਲੀਆਂ 'ਤੇ ਗਏ ਜਾਂ ਕਦੇ ਟਰਾਲੀਆਂ ਚੜ੍ਹ ਗਿਆ ਜੀ ਕਦੇ ਪੈਦਲ ਹਾਂਜੀ ਅਤੇ ਸਵੇਰੇ 4 ਵਜੇ ਤੁਰੇ ਹਾਂਜੀ ਮੈਂ ਸ਼ਾਮ ਤੱਕ ਪਹੁੰਚ ਗਿਆ ਜੀ ਫਿਰ ਤਾਂ ਤੁਹਾਡਾ ਨਾਂ ਤੁਰਿਆ ਹਾਂਜੀ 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 ਵਾਹ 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 ਹੋਰ ਕੁਛ ਤੋਂ ਨਾ ਸੁਣਾਓ ਸਾਨੂੰ ਦਰਬਾਰ ਸੰਧੂ ਜੀ ਹਾਂਜੀ ਇੱਕ ਉਹਨਾਂ ਦਾ ਬੱਚਾ ਬੱਚਾ ਗਾਣਾ ਜਾਣਦਾ ਜੀ ਜੋੜੀ ਵਾਲਾ ਜੀ ਜੋੜੀ ਜਨ ਚੁਬਾਰੇ ਚੜ੍ਹਦੀ ਇਹ ਤੁਸੀਂ ਵਜਾਇਆ ਸੀ ਜਦੋਂ ਰਿਕਾਰਡਿੰਗ ਹੋਈ ਇਹ ਨਾ ਸਾਡੇ ਇੱਕ ਉੱਥੇ ਦੇਵ ਜੀ ਰਹਿੰਦੇ ਆ ਜੀ ਉਹਨਾਂ ਨੇ ਵਜਾਇਆ ਸੀ ਜੀ ਅੱਛਾ ਅੱਛਾ ਹਾਂਜੀ ਮੈਂ ਤਾਂ ਕਾਫੀ ਦੇਰ ਬਾਅਦ ਲੱਗਿਆ ਜੀ ਵਜਾਉਣ ਉਹਨਾਂ ਦਾ ਅੱਛਾ ਅੱਛਾ ਹਾਂਜੀ ਪਰ ਵਜਾਉਂਦੇ ਉਦੋਂ ਵੀ ਤੂੰ ਵੀ ਹਾਂਜੀ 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 ਸਜਨ ਦੇ ਤੌਰ ਹਾਂਜੀ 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 ਤੂੰ ਵੀ ਤਾਂ ਸਰ ਮੈਂ 14 ਸਾਲ ਦੀ ਉਮਰ 'ਚ ਵਜਾਉਂਦਾ ਜੀ ਅੱਛਾ ਇੱਕ ਆਪਣਾ SS ਬਾਬਾ ਮੋਹਾਲੀ ਤੋਂ ਹੈ ਜੀ ਅਤੇ ਸੁਚੇਤ ਬਾਲਾ ਜੀ ਉਹਨਾਂ ਦਾ ਰਿਕਾਰਡ ਹੈ ਚੜ੍ਹਿਆ 44 ਤਨ 35 ਕਾਮ 1978 ਦੀ ਗੱਲ ਹੈ ਜੀ ਮੈਂ ਪਹਿਲੀ ਵਾਰੀ ਵਜਾਉਣ ਗਿਆ ਸੀ ਤੁਸੀਂ ਉਹਨਾਂ ਨਾਲ ਹਾਂਜੀ ਉਸ ਤੋਂ ਪਹਿਲਾਂ ਜੀ ਮੈਂ 75 ਤੋਂ ਸਟਾਰਟ ਹੋਇਆ ਜੀ ਤੁੰਬੇ ਵਜਾਉਣ ਹਾਂਜੀ ਚੜ੍ਹਿਆ ਚੁਬਾਰੇ ਸੁਣਾਇਓ ਚੜ੍ਹਿਆ ਚੁਬਾਰੇ ਉਹ ਤਾੜੀਆਂ ਮਾਰਦੇ ਜੀ ਐਂ ਕਰਕੇ ਹਾਂਜੀ ਹਾਂਜੀ ਤਾੜੀ ਦਾ ਨਾਲ ਆ ਜਾਂਦਾ ਸੀ ਜੀ ਉਹਨਾਂ ਦੇ ਹਾਂਜੀ ਹਾਂਜੀ ਅਤੇ ਹੁਣ ਹੋਰ ਕੀ ਨਵਾਂ ਕਰਨਾ ਚਾਹੁੰਦੇ ਹੋ ਤੁਸੀਂ ਨਵਾਂ ਸਰ ਅੱਜ ਕੀ ਜਿਹੜੀ ਮੇਰੀ ਜ਼ਿੰਦਗੀ ਹੈ ਅਤੇ ਇਸ ਟਾਈਮ ਤਾਂ ਮੈਂ ਬਹੁਤ ਖੁਸ਼ ਹਾਂ ਜੀ ਮੇਰੇ ਮਨ ਨੂੰ ਸ਼ਾਂਤੀ ਆ ਜਦੋਂ ਜੀ ਧਾਰਮਿਕ ਵਾਹਿਗੁਰੂ ਪ੍ਰੋਗਰਾਮ 'ਚ ਮੈਂ ਆਇਆ ਜੀ ਇਹਦੇ 'ਚ ਮਨ ਨੂੰ ਸ਼ਾਂਤੀ ਮਿਲੀ ਪਹਿਲਾਂ ਧੱਕੇ ਹੀ ਖਾਂਦੇ ਹੋਏ ਜੀ ਕਿਉਂ ਜਿਹੜੇ ਅਸੀਂ ਗਾਉਣ ਵਾਲੇ ਗਾਉਂਦੇ ਲੋਕ ਸੈੱਟ ਤੋੜ ਦਿੰਦੇ ਸੀ ਉੱਤੋਂ ਫਿਰ ਮੈਂ ਗਾਉਂਦਾ ਨਹੀਂ ਸੀ ਮੈਨੂੰ ਕੰਪਨੀਆਂ ਕਹਿੰਦੀਆਂ ਤੂੰ ਤਿਆਰੀ ਕਰ ਲੈ ਮਹਾਂ ਜੀ ਛੱਡ ਪਰਾਂ ਮੈਂ ਕੀ ਕਰਾਂ ਜੀ ਕਰਦਾ ਚੱਕ ਲੈ ਜਾਵਾਂ ਗਿੱਧੇ ਵਿੱਚ ਨੱਚਦੀ ਨੂੰ ਹਾਂਜੀ ਕੁਲਦੀਪ ਹਰ ਦੇ ਗਾਣੇ ਉਹ ਤੁਸੀਂ ਉਹਦੇ 'ਚ ਇਹੋ ਜਿਹਾ ਸਾਹਿਬ ਦੇ ਉਹਦੇ ਨਾਲ ਵੀ ਵਜਾਇਆ ਜਿਹੜੇ ਜੀ ਮੇਰੇ ਗਾਣੇ ਆ ਜੀ ਇਹ ਜੀ ਇਹ ਉਦੋਂ
वैशन का ट्रेंड आ गया सी जी जो इतों स्टार्ट हो जी मैं जी पास भाभी फुल वर्गी मैं तेरी कार चलाव उदा एल पी कार चलते मैं रिकॉर्डा बजाया अच्छा अच्छा हाँ जी हाँ जी रंड कैंपा गोला वर्गी कोई भंड के बर्फ भी चला जाऊगा कोई कुलदीप पारस के गुलशन कोमल के गाने होंगे जी छिंदा जी के होंगे जी छिंदे भी बजाई हाँ जी हाँ जी हाँ आ रही है छिंदे ओ जद तू गड्डी बिचो लाही नी खुश हो गया तेरा माही नी ओ जद तू गड्डी बिचो लाही नी खुश हो गया तेरा माही नी तेरी बड़ी प्यारी टो हो माम तेरी नू मिलन बधाइया कद गल चलते हो तेरी वर्गी रन सनखी ना कोई पिंड चहूर ऐदा गल चलते ये छिंदा जी के गाने से ना जिम्मे बजाया से एक होर छिंदा जी का गाने से जी वो इतों जाता सी मैं करके जी इतने जी इतने उदास गाने भी गा लेंदे तुम्बी नाल हां जी हां जी हां जेड़े गर्मा गर्म गाने भी गा संधू साहब दा गीत सी जी ओ उदास ओ गाया सी ने केड़ा ओ ना मार जालमा वे इकली तुम भी जाई की ततड़ी दे दू ये शुरू करदा ना ओ हां ओ इथों जी भाई आए नाल की ओ कीबोर्ड दा पीस होंदा जी नाल ਜਿਵੇਂ ਸਦੀਪ ਸਾਹਿਬ ਦੇ ਕੋਈ ਤੂੰਬੀ ਦਾ ਦੇ ਉਹ ਛੇੜ ਕੇ ਚਲਾਉਂਦੇ ਜੀ ਉਹਨਾਂ ਦੀ ਮੁਰਕੇ ਵਾਲਾ ਜੀ ਸਦੀਪ ਸਾਹਿਬ ਦੇ ਟਰੰ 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 ਅਖੀਰ ਦੇ ਵਿੱਚ ਸਾਡੇ ਤੁਸੀਂ ਜਿਹੜੇ ਵੇਖਣ ਦੇ ਸੁਣਨ ਵਾਲੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਹਨਾਂ ਸਾਜ਼ਾਂ ਬਾਰੇ ਲੋਕ ਸਾਜ਼ਾਂ ਤੋਂ ਬਿਨਾਂ ਲੋਕ ਗੀਤਾਂ ਬਾਰੇ ਜਿਹੜੇ ਅੱਜ ਕੁਝ ਚੱਲ ਰਿਹਾ ਮੈਂ ਤਾਂ ਜੀ ਇਹ ਆਖੂੰਗਾ ਜੀ ਇਹਨਾਂ ਨੂੰ ਵੀ ਬਾਈ ਸਾਰਿਆਂ ਨੂੰ ਮੇਰੀ ਬੇਨਤੀ ਮੇਰੇ ਵੱਲੋਂ ਆਹ ਜਿਹੜੇ ਪੁਰਾਣੇ ਸਾਜ਼ ਹੈ ਇਸ ਵਿਰਸੇ ਨੂੰ ਸਾਂਭੋ ਇਹ ਵੀ ਕਦੇ ਬਾਈ ਅਜਾਇਬ ਘਰਾਂ 'ਚ ਟੀਕਣ ਵਾਲੀ ਮਸ਼ੀਨ ਨਾ ਬਣੇ ਜੀ ਇਹਨਾਂ ਦੀ ਇਹਨਾਂ ਦੀ ਜ਼ਿੰਦਗੀ ਨਾ ਬਣੇ ਜੀ ਇਹ ਐਸੇ ਵੀ ਹੁਣ ਕੋਸ਼ਿਸ਼ ਤਾਂ ਪੂਰੀ ਆ ਜੀ ਛੋਟੇ ਛੋਟੇ ਚੌਥੀ ਪੰਜਵੀਂ ਵਾਲੇ ਕਲਾਸ ਦੇ ਬੱਚੇ ਜੀ ਮੇਰੇ ਕੋਲ ਚੰਡੀਗੜ੍ਹ ਸਿੱਖਣ ਆਉਂਦੇ ਜੀ ਬੱਚੇ ਤੂੰ ਵੀ ਉਹਨਾਂ ਨੂੰ ਮੈਂ ਸਿਖਾਉਂਦਾ ਜੀ ਕਹਿੰਦੇ ਫੀਸ ਮਾਂ ਬਈ ਕੋਈ ਫੀਸ ਨਹੀਂ ਬੱਚਾ ਵੈਸੇ ਫਰੀ ਸੇਵਾ ਜੀ
हाँ जी, फिर वो सीखते जी छोटे छोटे बच्चे, एक सत्तवीं क्लास का बच्चा जी पिछे जी के एक लड़की इतने कनेडा च भी गा के गए जी गगन मौलवान जी, वो भी बच्ची मेरे को सीखी है तुम्बी, वो भी तुम्बी ना गा लेंदी है जी। हाँ जी, उतना होर भी काफ़ी शागिरदा जी मेरे जो सीखते हैं जी। निर्मल सिंह जी बहुत बहुत मेहरबानी थोड़ी, शुक्रिया जी, धन्यवाद, थैंक यू, धन्यवाद।